ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਂ ਕੀ ਹੈ ਜੀ? ਹਾਂਜੀ ਮੇਰਾ ਨਾਮ ਰਚਨਾ ਸਿੰਘ ਹੈ। ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਆਈ ਵਾਸ ਬੋਰਨ ਇਨ 1972 ਇਨ ਦਿੱਲੀ ਇੰਡੀਆ, ਪਰ ਜਿਹੜੀ ਮੇਰੀ ਪਰਵਰਿਸ਼ ਹੈ ਆਈ ਵਾਸ ਬ੍ਰੌਟ ਅਪ ਇਨ ਚੰਡੀਗੜ੍ਹ ਵਿਚ ਇਜ਼ ਅ ਟਾਊਨ ਨਾਰਥ ਆਫ ਦਿੱਲੀ। ਓਕੇ, ਐਂਡ ਹਾਊ ਡਿਡ ਯੂ ਅਰਾਈਵ ਔਨ ਦ ਡਿਸੀਜਨ ਟੂ ਕਮ ਟੂ ਕੈਨੇਡਾ? ਆਈ ਵੁੱਡ ਸੇ ਕਿ ਜਦੋਂ ਮੈਂ ਪੜ੍ਹ ਰਹੀ ਸੀਗੀ, ਆਈ ਵਾਸ ਡੂਇੰਗ ਮਾਈ ਮਾਸਟਰਸ, ਉਸ ਟਾਈਮ ਤੇ ਕਾਫੀ ਲੋਕਾਂ ਦਾ ਇੱਕ ਰੁਝਾਨ ਸੀਗਾ, ਇੱਕ ਨਵੀਂ ਤਰ੍ਹਾਂ ਦੀ ਇਮੀਗ੍ਰੇਸ਼ਨ ਨਿਕਲੀ ਸੀਗੀ, ਉਹਨੂੰ ਕਹਿੰਦੇ ਸੀਗੇ ਪੁਆਇੰਟ ਸਿਸਟਮ, ਵਿਚ ਵਾਸ ਬੇਸਡ ਔਨ ਇਟਸ ਅ ਸਕਿਲਡ ਵਰਕਰ ਕੈਟੇਗਰੀ, ਕਿ ਤੁਹਾਡੀ ਐਜੂਕੇਸ਼ਨ ਨੂੰ ਦੇਖ ਕੇ, ਤੁਹਾਡੀ ਸਕਿੱਲਸ ਨੂੰ ਦੇਖ ਕੇ, ਵਟ ਯੂਅਰ ਐਕਸਪਰਟੀਜ਼ ਇਜ਼, ਅਤੇ ਉਸ ਬੇਸਿਸ 'ਤੇ ਕੈਨੇਡਾ ਵਾਸ ਓਪਨ ਫੋਰ ਇਮੀਗ੍ਰੇਸ਼ਨ। ਸੋ ਲੋਟ ਆਫ ਪੀਪਲ ਐਟ ਦੈਟ ਟਾਈਮ ਵਰ ਅਪਲਾਈਂਗ ਫੋਰ ਦੈਟ, ਅਤੇ ਆਈ ਜਸਟ ਕੇਮ ਟੂ ਨੋ ਕਿ ਇਹ ਹੋ ਰਿਹਾ, ਅਤੇ ਉਵੇਂ ਹੀ ਜਿਵੇਂ ਬਹੁਤ ਲੋਕ ਅਪਲਾਈ ਕਰ ਰਹੇ ਸੀਗੇ, ਆਈ ਵਾਸ ਵਨ ਆਫ ਦੈਮ, ਆਈ ਅਪਲਾਈਡ ਟੂ ਇਨ ਆਈ ਥਿੰਕ ਇਨ 1997-98 ਦੇ ਕਰੀਬ ਮੈਂ ਅਪਲਾਈ ਕੀਤਾ। ਆਈ ਵਾਸ ਨੋਟ ਮੈਰਿਡ ਐਟ ਦ ਟਾਈਮ, ਅਤੇ ਜਦ ਮੇਰੀ ਵਾਰੀ ਆਈ ਤੇ ਇਟ ਵਾਸ ਆਈ ਵਾਸ ਮੈਰਿਡ ਐਂਡ ਆਈ ਹੈਡ ਅ ਯੰਗ ਚਾਈਲਡ, ਸੋ ਇਟ ਉਹੀ ਬਸ ਜਿਵੇਂ ਇਟ ਜਸਟ ਬਿਕੇਮ ਆਈ ਹੈਡ ਅਪਲਾਈਡ, ਦ ਟਰਨ ਕੇਮ ਐਂਡ ਦੈਨ ਆਈ ਕੇਮ ਹੇਅਰ। So and was Vancouver the first city that you came to Canada, or did you first went no, somewhere else? No, I came to Vancouver and the reason for coming to Vancouver was ki ethe support system jyada siga, tusi jante hi ho ki Vancouver ch apne Punjabi bhai chara bahut jyada ginti vich hai da, te tonu jad vi koi mere khayal koi immigrant aanda hamesha koi na koi support paalda hai da, ki lagda ki I don't want to go to places jithe meri koi bhi koi dost ya koi waqaf nahi hai da. So Vancouver is in that way is a very safe, I think, place for immigrants, and like a very convenient and very lokal bahut zyada ease da ehsaas hunda hai when they come to Vancouver. And what year did you first plan? We came in 2001 March. It was me, my husband, te mera 2 saal da bachcha, assi tinno aaye. Okay, so you know, when you landed, you know, at YVR, the Vancouver airport, what were the feelings that you were experiencing at that time? Like, how did you feel jadon tusi dekhya, you know, you landed? I would say ki it was much different than jede main sochni hai ki sade jede pioneers aaye hain, jede loki 100 saal pehla aaye hain, unna nalo kafi different siga. I came to YVR ek ta main Chandigarh ton aayi sigi, koi language da issue nahi siga, padhai likhai dono meri te mere husband di dono di padhai likhai hoi sigi, so I didn't feel jab YVR te utri bahut excitement di feeling sigi. Yes, ਐਵੇਂ ਨਹੀਂ ਲੱਗ ਰਿਹਾ ਸੀ, ਕੋਈ ਡਰ ਦੀ ਭਾਵਨਾ ਨਹੀਂ ਸੀਗੀ, ਐਕਸਾਈਟਮੈਂਟ ਸੀਗੀ, ਅਤੇ ਬਟ ਐਟ ਦੈਟ ਟਾਈਮ ਯੂ ਡੋਂਟ ਰਿਅਲਾਈਜ਼, ਬਿਕੋਜ਼ ਇਟਸ ਐਨ ਅਨਨੋਨ ਟੈਰੀਟਰੀ, ਯੂ ਡੋਂਟ ਨੋ ਵਟ ਇਜ਼ ਅਹੈਡ, ਅਤੇ ਜਦ ਅਸੀਂ ਆਏ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਕਿੰਝ ਦੀਆਂ ਸਟਰਗਲਸ ਮੈਨੂੰ ਫੇਸ ਕਰਨੀਆਂ ਪੈਣਗੀਆਂ. ਸੋ ਵੀ ਹੈਡ ਸਮ ਫਰੈਂਡਸ, ਫੈਮਿਲੀ ਫਰੈਂਡਸ, ਬਹੁਤ ਵੈਲ ਨੋਨ ਰਾਈਟਰ ਹੈਗੇ ਆ ਇੱਥੋਂ ਦੇ, ਸਾਧੂ ਪਿਨੇ, ਉਹਨਾਂ ਦੇ ਘਰ ਥੋੜ੍ਹੇ ਦਿਨ ਰਹੀ, ਉਹਨਾਂ ਨੇ ਆਪਣੇ ਘਰ ਰੱਖਿਆ, ਐਂਡ ਦੇ ਟਰਾਈ ਟੂ ਫਾਈਂਡ ਅਸ, ਬਾਅਦ ਵਿੱਚ ਬੇਸਮੈਂਟ ਵਗੈਰਾ ਉਹਨਾਂ ਨੇ ਲੱਭ ਕੇ ਦਿੱਤੀ, ਅਤੇ ਉਦੋਂ ਸਟਰਗਲਸ ਸ਼ੁਰੂ ਹੋਈਆਂ ਕਿ ਉਦੋਂ ਲੱਗਿਆ ਕਿ ਵਟ ਹੈਵ ਆਈ ਡਨ, ਐਂਡ ਇੱਕ ਆਪਣੀਆਂ ਨੌਕਰੀਆਂ ਅਸੀਂ ਛੱਡ ਕੇ ਆਏ ਹਾਂ, ਮਾਈ ਹਸਬੈਂਡ ਵਾਜ਼ ਅ ਵੈਰੀ ਰਿਨਾਊਂਡ ਜਰਨਲਿਸਟ ਇਨ ਇੰਡੀਆ, ਨੈਸ਼ਨਲ ਡੇਲੀ ਦੇ ਨਾਲ ਕੰਮ ਕਰਦੇ ਸੀਗੇ, ਆਈ ਵਾਜ਼ ਅ ਕੌਂਸਲਰ, ਐਂਡ ਹੇਅਰ ਯੂ ਆਰ ਸਟਾਰਟਿੰਗ ਫਰੋਮ ਸਕਰੈਚ, ਐਂਡ ਦੈਟਸ ਦਾ ਫੀਲਿੰਗ, ਮਤਲਬ ਪਹਿਲੇ ਦਿਨ ਜਦ ਮੈਂ ਬੇਸਮੈਂਟ ਵਿੱਚ ਗਈ, ਇੱਕ ਬਹੁਤ ਛੋਟੀ ਜਿਹੀ ਬੇਸਮੈਂਟ, ਕਦੀ ਰਹੇ ਨਹੀਂ ਸੀਗੇ ਐਵੇਂ ਦੀ ਛੋਟੀ ਜਿਹੀ ਸਪੇਸ ਦੇ ਵਿੱਚ, ਗੋਇੰਗ ਇਨ ਟੂ ਦੈਟ ਐਂਡ ਸਟਾਰਟਿੰਗ ਅ ਲਿਵਿੰਗ ਦੇਅਰ, ਐਂਡ ਦੈਨ ਯੂ ਰਿਅਲਾਈਜ਼ ਕਿ ਦਿਸ ਇਜ਼ ਅ ਡਿਫੀਕਲਟ ਟਾਸਕ, ਬਿਕੋਜ਼ ਯੂ ਡੋਂਟ ਬ੍ਰਿੰਗ ਐਨੀਥਿੰਗ ਵਿਦ ਯੂ, and you have to start from the scratch, and especially I think for the people who have a professional background it's even more difficult, because tusi chahnde ho ki tusi ume di thai banao jehdi tusi piche chhad ke aaye sige, so that was a struggle. So then fir tusi ki kita, like how did you settle yourself over here, what were the steps that you took? Yeah, so it was hard, and especially having a young child, you know, ki main eh ta siga ne ki unnu chhad ke kithe naukri kar lewa, so child care was a big issue, and so my husband first started working, unane although he was a journalist background, par ton paisa chahida hai ga, exactly, so he started working, ek sade dost sige kafi jehde taxi chalande sige, te kyunki taxi da license ta milda nahi asan na laya nahi siga ki my husband could start driving a taxi, but what he did, he started unade utthe ਗੈਸ ਪਾਉਣ ਦਾ ਕੰਮ ਕਰਦੇ ਸੀਗੇ, ਜਿਹੜੀ ਉਹ ਟੈਕਸੀ ਕੰਪਨੀ ਸੀਗੀ, ਉਹਨਾਂ ਦੀਆਂ ਕਈ ਜਿਹੜੀਆਂ ਕੈਬ ਸੀਗੀਆਂ ਉਹ ਪ੍ਰੋਪੇਨ 'ਤੇ ਚੱਲਦੀਆਂ ਸੀਗੀਆਂ, ਸੋ ਗੁਰਪ੍ਰੀਤ ਮਾਈ ਹਸਬੈਂਡ ਦੈਟਸ ਵਟ ਹੀ ਯੂਜ਼ ਟੂ ਡੂ, ਰਾਤ ਦੀ ਸ਼ਿਫਟ ਹੁੰਦੀ ਸੀਗੀ, ਰਾਤੀ 12 ਵਜੇ ਲੱਗਣਾ, ਜਾਂ ਦੁਪਹਿਰੇ 4 ਵਜੇ ਅਤੇ ਸਵੇਰ ਦੇ 4 ਵਜੇ ਤੱਕ, ਸੋ ਇਟ ਵਾਜ਼ ਵੈਰੀ ਡਿਫੀਕਲਟ ਆਵਰਸ, ਅਤੇ ਲੋਟ ਆਫ ਲਾਈਕ ਉਸ ਟਾਈਮ 'ਤੇ ਸਭ ਤੋਂ ਜ਼ਿਆਦਾ ਔਖੀ ਗੱਲ ਇਹ ਸੀਗੀ, ਬੱਸਾਂ ਦੀ ਸਟ੍ਰਾਈਕ ਸੀਗੀ 2001 ਮਾਰਚ ਅਪ੍ਰੈਲ ਦੇ ਵਿੱਚ, ਬਹੁਤ ਵੱਡੀ ਸਟ੍ਰਾਈਕ ਸੀਗੀ ਜਿਹੜੀ ਸਪਟੈਂਬਰ ਤੱਕ ਚੱਲੀ,
ਤੇ ਉਹ ਬੜੀ ਸਮੱਸਿਆ ਸੀ ਕਿ ਤੁਸੀਂ ਜਾਣਾ ਕਿਵੇਂ, ਲਾਈਕ ਦ ਪਬਲਿਕ ਟ੍ਰਾਂਸਪੋਰਟ ਇਜ਼ ਨਾਟ ਅਵੇਲੇਬਲ, ਫਿਰ ਕਦੀ ਕਿਸੇ ਨੂੰ ਕਹਿਣਾ ਓਕੇ ਕੈਨ ਯੂ ਗਿਵ ਅਸ ਅ ਰਾਈਡ, ਸਕਾਈ ਟ੍ਰੇਨ ਚੱਲਦੀ ਸੀ ਪਰ ਬੱਸਾਂ ਨਹੀਂ ਚੱਲਦੀਆਂ ਸੀਗੀਆਂ, ਸੋ ਦੈਟ ਵਾਜ਼ ਅ ਡਿਫੀਕਲਟ ਪਾਰਟ, ਪਰ ਉਹ ਕਿਵੇਂ ਕਿਸੇ ਤਰ੍ਹਾਂ ਤੁਸੀਂ ਅਸੀਂ ਉਹ ਕੱਢ ਲਿਆ, ਦੋਸਤਾਂ ਨੇ ਮਿੱਤਰਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਪਰ ਆਈ ਥਿੰਕ ਆਈ ਵਾਜ਼ ਵੈਰੀ ਫੋਰਚੂਨੇਟ ਕਿਉਂਕਿ ਮੈਂ ਕੌਂਸਲਰ ਸੀਗੀ ਇੰਡੀਆ ਦੇ ਵਿੱਚ, ਸਾਡੇ ਇੱਥੇ ਇੱਕ ਵਾਕਫ ਸੀਗੇ, ਦ ਲੇਡੀ ਵਾਜ਼ ਵਰਕਿੰਗ ਇਨ ਅ ਕੌਂਸਲਿੰਗ ਏਜੰਸੀ, ਸ਼ੀ ਕੇਮ ਟੂ ਨੋ ਆਈ ਵਾਜ਼ ਅ ਕੌਂਸਲਰ, ਸੋ ਸ਼ੀ ਪੁੱਟ ਅ ਰੈਫਰੈਂਸ ਫੋਰ ਮੀ, ਅਤੇ ਮੈਨੂੰ ਇੱਕ ਨੋਨ ਪ੍ਰੋਫਿਟ ਔਰਗਨਾਈਜੇਸ਼ਨ ਵੈਨਕੂਵਰ ਵਿੱਚ ਸੀਗੀ, ਇਨਫੋਰਮੇਸ਼ਨ ਸਰਵਿਸਿਜ਼ ਵੈਨਕੂਵਰ, ਉਹਦੇ ਵਿੱਚ ਕੰਮ ਮਿਲ ਗਿਆ, ਵਿਚ ਵਾਜ਼ ਵੈਰੀ ਗੁੱਡ, ਫੋਨ 'ਤੇ ਕੌਂਸਲਿੰਗ ਦਾ ਕੰਮ ਸੀਗਾ ਪਰ ਐਟਲੀਸਟ ਮੇਰੇ ਫੀਲਡ ਦਾ ਕੰਮ ਸੀ, ਸੋ ਆਈ ਗੋਟ ਦੈਟ ਇਨ, ਵੀ ਕੇਮ ਇਨ ਮਾਰਚ, ਐਂਡ ਆਫ ਮਾਰਚ ਆਈ ਗੋਟ ਦੈਟ ਜੋਬ ਇਨ ਜੁਲਾਈ, ਸੋ ਆਈ ਥਿੰਕ ਆਈ ਵਾਜ਼ ਵਨ ਆਫ ਦ ਮੋਸਟ ਵੈਰੀ ਫੋਰਚੂਨੇਟ ਪੀਪਲ, ਬਹੁਤ ਲੋਕਾਂ ਨਾਲ ਲੰਚ ਨਹੀਂ ਹੁੰਦਾ, ਬਹੁਤ ਲੋਕ ਉਸੀ ਰੱਟ 'ਚ ਫਸ ਜਾਂਦੇ ਆ ਕਿ ਕਿਵੇਂ ਪੈਸੇ ਕਮਾਉਣੇ ਹੈਗੇ ਹੈ, ਅਤੇ ਫਿਰ ਆਪਣੀਆਂ ਜੋਬਾਂ ਵਿੱਚ ਜਾਣ ਵਿੱਚ ਕਾਫੀ ਜ਼ਿਆਦਾ ਸਮਾਂ ਲੱਗ ਜਾਂਦਾ ਲੋਕਾਂ ਨੂੰ, ਸੋ ਆਈ ਵਾਜ਼ ਆਈ ਥਿੰਕ ਆਈ ਵਾਜ਼ ਵੈਰੀ ਲੱਕੀ ਦੈਟ ਵੇ, ਦੈਟਸ ਵੈਰੀ ਗੁੱਡ ਟੂ ਹੇਅਰ, ਐਂਡ ਆਲਸੋ ਲਾਈਕ ਜਿਹਨੂੰ ਇਹਦੇ ਰਿਗਾਰਡਿੰਗ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਲਾਈਕ ਵੈਨ ਯੂ ਵਰ ਸਰਚਿੰਗ ਫੋਰ ਅ ਜੋਬ, ਤੁਹਾਨੂੰ ਕਿਸੇ ਹੋਰ ਕਿਸ ਦਿੱਕਤ ਦਾ ਸਾਹਮਣਾ ਕਰਨਾ ਪਿਆ, ਲਾਈਕ ਰੇਸਿਜ਼ਮ ਔਰ ਡਿਸਕ੍ਰਿਮੀਨੇਸ਼ਨ ਔਰ ਐਨੀਥਿੰਗ ਲਾਈਕ ਦੈਟ? Not jitna like todi education we like india di sigi, you know, and many stories people have shared like their education was not recognized here, yeah. So tuhanu like, but you came in a different time period, right? Yeah. Like in early 2000s, so ode bare sanu dassiyo kidda sigi situation us time te? Nahi bilkul main kahungi ki just because mainu job mil gayi te main kama ki sareyan nu aive ho reya siga, nahi, it was still a lot of barriers, so hun ek nava tarah da barrier aa reya siga kyunki sade ਜ਼ਿਆਦਾ ਪੜ੍ਹੇ ਲਿਖੇ ਲੋਕ ਆ ਰਹੇ ਸੀਗੇ, ਜਾਂ ਤੁਸੀਂ ਅਗਲੀ ਪਹਿਲੀ ਇਮੀਗ੍ਰੇਸ਼ਨ ਦੇਖੋ, ਤੁਸੀਂ ਜਿਹੜੇ ਲੋਕ ਇਮੀਗ੍ਰੈਂਟਸ ਆਏ ਆ, ਮੋਸਟ ਆਫ ਦ ਪੀਪਲ ਕੇਮ ਫਰੋਮ ਦ ਰੂਰਲ ਏਰੀਆਜ਼, ਦੇ ਕੇਮ ਹੇਅਰ ਫੋਰ ਅ ਗੁੱਡ ਲਿਵਿੰਗ, ਨੋ ਡਾਊਟ ਐਵਰੀਬਡੀ ਕਮਸ ਫੋਰ ਅ ਗੁੱਡ ਲਿਵਿੰਗ, ਪਰ ਜਿਹੜੇ ਲੋਕ ਆ ਜਿਵੇਂ ਜਿਹਨਾਂ ਕੋਲ ਪੜ੍ਹਾਈ ਲਿਖਾਈ ਦੀ ਇੰਨੀ ਬੈਕਗਰਾਊਂਡ ਨਹੀਂ ਹੈਗੀ, ਦੇ ਆਰ ਵੈਰੀ ਫਲੈਕਸੀਬਲ ਦੈਟ ਵੇ, ਬਿਕੋਜ਼ ਦੇ ਕੈਨ ਡੂ ਐਨੀ ਕਾਇੰਡ ਆਫ ਵਰਕ, ਦੇ ਡੋਂਟ ਹੈਵ ਅ ਸੈਟ ਏਜੰਡਾ ਕਿ ਮੈਂ ਜਿਵੇਂ ਡਾਕਟਰ ਸੀਗਾ ਤਾਂ ਮੈਂ ਡਾਕਟਰ ਬਣਨਾ ਹੈਗਾ, ਜੇ ਮੈਂ ਉੱਥੋਂ ਪਿੰਡੋਂ ਉੱਠ ਕੇ ਆਈ ਹਾਂ ਜਾਂ ਮੈਂ ਕੋਈ ਵੀ ਖੇਤੀਬਾੜੀ ਦੀ ਕਰ ਰਹੀ ਸੀਗੀ, ਜਾਂ ਕੰਮ ਤਾਂ ਉੱਥੇ ਵੀ ਲੋਕ ਕਰਦੇ ਸੀਗੇ, ਪਰ ਇਟ ਵਾਜ਼ ਨੋਟ ਲਾਈਕ ਪ੍ਰੋਫੈਸ਼ਨਲ ਜੋਬਸ, ਅਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਕਰੋਗੇ ਇੱਥੇ, ਹੈ ਨਾ, ਅਤੇ ਐਂਡ ਪੀਪਲ ਹੈਵ ਡਨ ਲੋਟ ਆਫ ਸਟਰਗਲਸ, ਆਈ ਟੋਟਲੀ ਅੰਡਰਸਟੈਂਡ, ਬਹੁਤ ਜ਼ਿਆਦਾ ਸਟਰਗਲਸ ਕੀਤੀਆਂ ਲੋਕਾਂ ਨੇ, 12-12 14-14 ਘੰਟੇ ਕੰਮ ਕੀਤਾ, ਬੇਸ਼ੱਕ ਉਹ ਫਾਰਮਾਂ 'ਚ ਕੀਤਾ, ਬੇਸ਼ੱਕ ਉਹ ਕੰਸਟਰਕਸ਼ਨ ਇੰਡਸਟਰੀ ਵਿੱਚ ਕੀਤਾ, ਪਰ ਇੱਕ ਜਿਹੜੀ ਹੁਣ ਨਵੀਂ ਬਰੀਡ ਆ ਰਹੀ ਸੀਗੀ ਇਮੀਗ੍ਰੈਂਟਸ ਦੀ, ਜਿਹੜੀ ਤੁਸੀਂ ਕਿਹਾ ਕਿ ਪਿਛਲੇ ਕਈ ਦਹਾਕਿਆਂ ਤੋਂ ਸ਼ੁਰੂ ਹੋਈ ਜਿਹੜੀ ਸਕਿੱਲਡ ਵਰਕਰਸ ਦੀ ਆ ਰਹੀ ਸੀਗੀ, ਉਹ ਐਕਸਪੈਕਟੇਸ਼ਨ ਲੈ ਕੇ ਆ ਰਹੇ ਸੀਗੇ ਲੋਕ ਕਿ ਜਦ ਇੱਥੇ ਆਉਣਗੇ, ਇਫ ਆਈ ਗੋਟ ਦਾ ਇਮੀਗ੍ਰੇਸ਼ਨ ਬੇਸਡ ਔਨ ਮਾਈ ਸਕਿੱਲਸ, ਐਂਡ ਦੈਟ ਇਜ਼ ਲਾਈਕ ਇਫ ਆਈ ਐਮ ਵੈਦਰ ਆਮ ਅ ਡਾਕਟਰ, ਵੈਦਰ ਆਮ ਅ ਇੰਜੀਨੀਅਰ, ਔਰ ਵੈਦਰ ਆਮ ਅ ਕੌਂਸਲਰ, ਅ ਜਰਨਲਿਸਟ, ਆਈ ਸ਼ੁੱਡ ਗੈਟ ਅ ਜੋਬ ਅਕੋਰਡਿੰਗ ਟੂ ਮਾਈ ਸਕਿੱਲਸ, ਬਿਕੋਜ਼ ਕੈਨੇਡਾ ਹੈਜ਼ ਗਿਵਨ ਮੀ ਦਾ ਇਮੀਗ੍ਰੇਸ਼ਨ ਬੇਸਡ ਔਨ ਦੈਟ, ਬਟ ਵਟ ਵਾਜ਼ ਹੈਪਨਿੰਗ ਹੇਅਰ, ਦੇਰ ਵਾਜ਼ ਅ ਬਿਗ ਡਿਸਕਨੈਕਟ, ਦੇ ਗੇਵ ਯੂ ਦਾ ਇਮੀਗ੍ਰੇਸ਼ਨ, ਦੇ ਆਸਕ ਯੂ ਟੂ ਕਮ ਹੇਅਰ, ਸੈਟਲ ਡਾਊਨ, ਬਟ ਇੱਥੇ ਜੋਬਾਂ ਨਹੀਂ ਦੇ ਰਹੇ ਸੀਗੇ ਤੁਹਾਨੂੰ, ਇੱਥੇ ਆ ਕੇ ਤੁਹਾਨੂੰ ਜਿਵੇਂ ਮੈਂ ਕਹਾਂ ਕਿ ਜੀ ਮੈਂ ਉੱਥੇ ਮੈਂ ਇੱਕ ਪ੍ਰੋਫੈਸ਼ਨਲ ਡਾਕਟਰ ਸੀਗੀ, ਬਟ ਯੂ ਹੈਵ ਟੂ ਗੋ ਥਰੂ ਦਾ ਹੋਲ ਪ੍ਰੋਸੈਸ ਆਲ ਓਵਰ ਅਗੇਨ, ਤੁਸੀਂ ਉੱਥੇ ਫਿਰ ਟੈਸਟ ਦਿਓਗੇ, ਫਿਰ ਆਪਣਾ ਕਰੀਅਰ, ਮਤਲਬ ਕਿ ਯੂ ਹੈਵ ਟੂ ਲਾਈਕ, ਉੱਥੋਂ ਬੇਸ਼ੱਕ ਤੁਸੀਂ ਡਿਗਰੀ ਲੈ ਕੇ ਆਏ ਸੀਗੇ, ਪਰ ਲੋਕਾਂ ਨੂੰ ਫਿਰ ਬਹੁਤ ਸਟਰਗਲਸ ਹੋਈਆਂ, ਹੋਰ ਜਿਹੜੇ ਪ੍ਰੋਫੈਸ਼ਨਲ ਜਿਹੜੇ ਟੀਚਰਸ ਵੀ ਆਏ ਆ, ਦੇ ਹੈਵ ਟੂ ਡੂ ਦਾ ਸੇਮ ਥਿੰਗ, ਸੋ ਲੋਟ ਆਫ ਪੀਪਲ, ਬਹੁਤ ਇੱਥੇ ਕਹਾਣੀਆਂ ਚੱਲਦੀਆਂ ਸੀਗੀਆਂ ਕਿ ਕਈ ਜਿਹੜੇ ਡਾਕਟਰ ਸਾਡੇ ਆਏ ਉਹ ਟੈਕਸੀਆਂ ਚਲਾ ਰਹੇ ਸੀਗੇ, ਸੋ ਯੂ ਹੈਡ ਮੋਰ ਡਾਕਟਰਸ ਡਰਾਈਵਿੰਗ ਟੈਕਸੀਜ਼ ਦੈਨ ਇਨ ਦਾ ਹੋਸਪਿਟਲਸ, ਦੈਟਸ ਵਟ ਦਾ ਜੋਕ ਯੂਜ਼ ਟੂ ਬੀ ਇਨ ਅਰਲੀ 2000s, ਸੋ ਐਂਡ ਦੈਟ ਸਟਰਗਲ ਆਈ ਥਿੰਕ ਸਟਿਲ ਕੰਟੀਨਿਊਸ, ਐਂਡ ਆਈ ਥਿੰਕ ਕੈਨੇਡਾ ਨੇ, ਆਲਦੋ ਕੋਈ ਨਾ ਕੋਈ ਉਹਨਾਂ ਨੂੰ ਇਹ ਪਤਾ ਹੈ ਕਿ ਇਹ ਗੜਬੜ ਹੋਈ ਹੈ, ਅਤੇ ਉਹਨਾਂ ਨੇ ਹੱਲ ਲੱਭੇ ਹੈ, ਦੇ ਹੈਵ ਟ੍ਰਾਈਡ ਟੂ ਈਜ਼ ਦੈਟ ਪ੍ਰੋਸੈਸ ਫੋਰ ਪੀਪਲ, ਬਟ ਸਟਿਲ ਇਟਸ ਅ ਸਟਰਗਲ, it is a struggle, it is a society you come to, the society is not ready to accept you, they are not ready to accept your degrees, they are not ready to accept your experience, ocha jab bhi tusi kisi bhi navi thaan te apply karde ho, aam lokan nu kiya janda hai ki you don't have Canadian experience, mm-hmm. But the problem is if you don't give anybody a job, how would that person get a Canadian experience? Very true. Yeah, so I would say ki I was very fortunate, I got into mainstream, ਅਤੇ ਮੇਰੀ ਤਾਂ ਸਗੋਂ ਜਿਹੜੀ ਸੰਸਥਾ ਸੀਗੀ, ਜਦ ਮੈਂ ਉਹਨਾਂ ਨੂੰ ਅਪਲਾਈ ਕੀਤਾ, ਅਤੇ ਮੇਰੇ ਕੋਲ ਕਿਉਂਕਿ ਮਾਸਟਰਸ ਡਿਗਰੀ ਸੀਗੀ ਇੰਡੀਆ ਤੋਂ ਸਾਈਕੋਲੋਜੀ ਦੀ, ਅਤੇ ਉਹ ਜਿਹੜੀ ਮੇਰੀ ਮੈਨੇਜਰ ਜਿਹੜੀ ਇੰਟਰਵਿਊ ਕਰ ਰਹੀ ਸੀਗੀ, ਉਹ ਮੈਨੂੰ ਇਹ ਕਹਿੰਦੀ ਯੂ ਆਰ ਓਵਰ ਕੁਆਲੀਫਾਈਡ ਫੋਰ ਦਿਸ ਜੋਬ, ਬਿਕੋਜ਼ ਮੇਰੀ ਜੋਬ ਸੀਗੀ ਕੌਂਸਲਿੰਗ, ਨੋਟ ਫੇਸ ਟੂ ਫੇਸ ਬਟ ਕੌਂਸਲਿੰਗ ਓਵਰ ਦਾ ਫੋਨ, ਸੋ ਸ਼ੀ ਸੈਡ ਲਾਈਕ ਵੀ ਆਰ ਵਰੀਡ ਦੈਟ ਯੂ ਵਿਲ ਲੀਵ ਦਿਸ ਜੋਬ, ਮੈਨੂੰ ਬਹੁਤ ਉਹਦੇ ਤਰਲੇ ਮਿੰਤਾ ਕਰਨੇ ਪਏ, ਮੈਂ ਕਿਹਾ ਡੋਂਟ ਵਰੀ ਆਈ ਵੁਡ ਲੀਵ ਦਾ ਜੋਬ, ਆਈ ਸਟੇ ਵਿਦ ਯੂ ਐਟਲੀਸਟ ਫੋਰ ਫਿਊ ਈਅਰਸ ਟਿਲ ਆਈ ਫਾਈਂਡ ਸਮਥਿੰਗ, ਪਰ ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਉਸ ਔਰਗਨਾਈਜ਼
ਆਰਗੇਨਾਈਜੇਸ਼ਨ ਨੇ ਕਾਫੀ ਗੋਰੇ ਸੀਗੇ ਹੋਰ ਮੁੱਲਾਂ ਦੇ ਵੀ ਸੀਗੇ ਪਰ ਜਿਵੇਂ ਮੇਰਾ ਐਕਸੈਂਟ ਸੀਗਾ ਕਈ ਵਾਰ ਜਿਵੇਂ ਮੈਂ ਫੋਨ ਤੇ ਗੱਲ ਕਰ ਰਹੀ ਹਾਂ ਕਈ ਬਹੁਤ ਰੇਸਿਜ਼ਮ ਜਿਵੇਂ ਤੁਸੀਂ ਕਿਹਾ ਕਿ ਲੋਕੀ ਰੇਸਿਸਟ ਆਮ ਲੋਕੀ ਬਹੁਤ ਅੱਛੇ ਸੀਗੇ ਜ਼ਿਆਦਾਤਰ ਮੈਂ ਕਹੂੰਗੀ 95% ਐਕਸਪੀਰੀਅੰਸ ਕਾਫੀ ਅੱਛਾ ਸੀਗਾ ਪਰ ਕਈ ਵਾਰ ਹੁੰਦਾ ਸੀਗਾ ਕਿ ਕੋਈ ਬੰਦੇ ਨੇ ਕਹਿੰਦਾ ਆਈ ਡੋਂਟ ਅੰਡਰਸਟੈਂਡ ਯੂ ਆਈ ਵਾਂਟ ਸਮਬਡੀ ਹੂ ਸਪੀਕਸ ਰੀਅਲ ਇੰਗਲਿਸ਼ ਤੇ ਔਰ ਤੁਸੀਂ ਘਬਰਾ ਜਾਂਦੇ ਹੋ ਕਿਉਂਕਿ ਤੁਸੀਂ ਨਵੀਂ ਨਵੀਂ ਨੌਕਰੀ ਲਿੱਤੀ ਹੈਗੀ ਹੈ ਜੇ ਤੁਹਾਨੂੰ ਲੱਗਦਾ ਕਿ ਕਿਤੇ ਇਹ ਗੱਲ ਮੈਂ ਕਿਸੇ ਨੂੰ ਦੱਸਤੀ ਤੇ ਉਹ ਮੈਨੂੰ ਜੋਬ 'ਚੋਂ ਨਾ ਕੱਢ ਦੇਣ ਸੋ ਬਟ ਦੇ ਵਰ ਵੈਰੀ ਸਪੋਰਟਿਵ ਦ ਮੈਨੇਜਰ ਉਹਨੇ ਜਦ ਵੀ ਮੈਂ ਕਦੀ ਉਹਨੂੰ ਦੱਸਣਾ ਕਿ ਇੰਜ ਹੋਇਆ ਉਹ ਕਹਿੰਦੀ ਸੀ ਜਸਟ ਟੈਲ ਦੈਮ ਦੈਟ ਇਫ ਦੇ ਵਾਂਟ ਟੂ ਟਾਕ ਟੂ ਯੂ ਫਾਈਨ ਅਦਰਵਾਈਜ਼ ਜਸਟ ਕੀਪ ਦ ਫੋਨ ਡਾਊਨ ਰਾਈਟ ਸੋ ਸੋ ਆਈ ਥਿੰਕ ਦੈਟ ਉੱਥੇ ਕਦੀ ਮੈਨੂੰ ਉਸ ਥਾਂ 'ਤੇ ਐਵੇਂ ਰੇਸਿਜ਼ਮ ਔਰ ਜਿਸ ਟਾਈਮ 'ਤੇ ਅਸੀਂ ਇਹ ਕਹਾਂਗੇ ਕਿ ਜਦ ਮੈਂ ਆਈ ਹਾਂ ਤਾਂ ਨੰਗਾ ਚਿੱਟਾ ਰੇਸਿਜ਼ਮ ਕਾਫੀ ਹੱਦ ਤੱਕ ਖਤਮ ਹੋ ਚੁੱਕਾ ਸੀ ਤੁਹਾਨੂੰ ਅਜੇ ਵੀ ਹਾਦਸੇ ਅਜੇ ਵੀ ਕਈ ਘਟਨਾਵਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਕਦੀ ਕਿਸੇ ਪੱਗ ਵਾਲੇ ਸਾਡੇ ਭਰਾ ਨੂੰ ਜਾਂ ਮੇਰੇ ਪਿਤਾ ਵਰਗੇ ਕਿਸੇ ਬੰਦੇ ਨੂੰ ਕਿਸੇ ਨੇ ਗਾਲਾਂ ਕੱਢੀਆਂ ਬਟ ਬਹੁਤ ਉਹਦੇ ਜਿਹੜਾ ਸਟੈਟਸ ਹੈ ਤੁਸੀਂ ਦੇਖੋਗੇ ਕਾਫੀ ਘੱਟ ਹੋ ਗਏ ਜਾਂ ਪਹਿਲਾਂ ਜਿਵੇਂ ਅਸੀਂ ਸੁਣਦੇ ਹਾਂ ਜਿਵੇਂ ਸਿਕਸਟੀਜ਼ ਔਰ ਸੈਵਨਟੀਜ਼ ਦੇ ਵਿੱਚ ਔਰਤਾਂ ਸੂਟ ਪਾ ਕੇ ਆਪਣੀ ਇੰਡੀਅਨ ਆਊਟਫਿਟਸ ਪਾ ਕੇ ਨਹੀਂ ਬਾਹਰ ਜਾ ਸਕਦੀਆਂ ਸੀਗੀਆਂ ਲੋਕ ਇੰਨੀਆਂ ਗਾਲਾਂ ਕੱਢਦੇ ਸੀਗੇ ਤੁਹਾਡੀਆਂ ਐਂਡ ਦੇ ਯੂਸ ਟੂ ਬੀ ਦ ਵੁਮਨ ਯੂਸ ਟੂ ਬੀ ਆਲਵੇਜ਼ ਵੇਅਰਿੰਗ ਦ ਵੈਸਟਰਨ ਕਲੋਥਸ ਬਟ ਨਾਓ ਯੂ ਲੁੱਕ ਐਟ ਲਾਈਕ ਪਲੇਸਿਸ ਲਾਈਕ ਇਫ ਟੂਡੇ ਆਈ ਡਿਸਾਈਡ ਟੂ ਗੋ ਈਵਨ ਔਨ ਸਕਾਈ ਟ੍ਰੇਨ ਐਂਡ ਟਰਾਈ ਟੂ ਗੋ ਟੂ ਵੈਨਕੂਵਰ ਇਨ ਅ ਸਾੜੀ ਔਰ ਇਨ ਅ ਸੂਟ ਨੋਬਡੀ ਈਵਨ ਕੁਐਸਚਨਸ ਨੋਬਡੀ ਈਵਨ ਬਲਿੰਕਸ ਐਨ ਆਈ ਸੋ ਅ ਲੋਟ ਆਫ ਚੇਂਜ ਹੈਜ਼ ਕਮ ਇਨ ਦ ਸੋਸਾਇਟੀ ਵੇਅਰ ਦ ਰੇਸਿਜ਼ਮ ਪਾਰਟ ਇਜ਼ ਬਟ ਆਈ ਸਟਿਲ ਫੀਲ ਐਜ਼ ਅ ਪਰਸਨ ਹੂ ਹੈਜ਼ ਬੀਨ ਫੋਰਚੁਨੇਟ ਇਨ ਦਿਸ ਸਿਸਟਮ ਐਂਡ ਹੈਜ਼ ਬੀਨ ਏਬਲ ਟੂ ਅਚੀਵ ਕੁਆਇਟ ਅ ਲੋਟ ਬਟ ਆਈ ਸਟਿਲ ਫੀਲ ਦ ਸਿਸਟੈਮਿਕ ਰੇਸਿਜ਼ਮ ਸਟਿਲ ਐਗਜ਼ਿਸਟ ਇਟ ਇਜ਼ ਅੰਡਰਨੀਥ ਜਿਹੜੀ ਇੱਕ ਲੇਅਰ ਹੈ ਰੇਸਿਜ਼ਮ ਦੀ ਉਹ ਕਾਫੀ ਅਜੇ ਵੀ ਲੋਕੀ ਦੇਖਣਾ ਚਾਹ ਰਹੇ ਹੈ ਕਿ ਨਹੀਂ ਚਾਹ ਰਹੇ ਆਈ ਡੋਂਟ ਨੋ ਪਰ ਕਾਫੀ ਐਗਜ਼ਿਸਟ ਕਰਦੀ ਹੈ ਇਨਵਿਜ਼ਿਬਲ ਲੇਅਰ ਐਂਡ ਕਈ ਵਾਰ ਤੁਹਾਨੂੰ ਜਦ ਤੁਹਾਡੇ ਮੂੰਹ ਤੇ ਆਉਂਦੀ ਹੈ ਤਾਂ ਤੁਹਾਨੂੰ ਲੱਗਦਾ ਵਟ ਇਜ਼ ਦਿਸ ਬਿਕੋਜ਼ ਤੁਸੀਂ ਜਦ ਤੁਸੀਂ ਕੈਨੇਡਾ ਨੂੰ ਐਸ ਸੱਚ ਦੇਖੋ ਸਰੀ ਨੂੰ ਦੇਖੋ ਬੀਸੀ ਨੂੰ ਦੇਖੋ ਤੁਹਾਨੂੰ ਲੱਗਦਾ ਕਿ ਇਟਸ ਅ ਵੈਰੀ ਡਾਇਵਰਸ ਸਿਟੀ ਡਾਇਵਰਸ ਪ੍ਰੋਵਿੰਸ ਡਾਇਵਰਸ ਸਿਟੀਜ਼ ਵੀ ਹੈਵ ਡਨ ਅਚੀਵਡ ਅ ਲੋਟ ਯੂ ਲੁੱਕ ਐਟ ਦ ਪੋਲੀਟਿਕਸ ਲਾਈਕ ਵੀ ਹੈਵ ਅਵਰ ਪੀਪਲ ਆਲ ਓਵਰ ਲਾਈਕ ਵੈਦਰ ਯੂ ਲੁੱਕ ਐਟ ਦ ਫੈਡਰਲ ਲੈਵਲ ਪ੍ਰੋਵਿੰਸ਼ੀਅਲ ਲੈਵਲ ਮਿਊਨਿਸਪਲ ਲੈਵਲ ਐਵਰੀ ਲੈਵਲ 'ਤੇ ਤੁਹਾਨੂੰ ਆਪਣੇ ਬੰਦੇ ਨਜ਼ਰ ਆਉਂਦੇ ਹੈ ਪਰ ਜਿਹੜਾ ਇੱਕ ਇਨਹੈਰੈਂਟ ਰੇਸਿਜ਼ਮ ਹੈਗਾ ਉਹ ਅਜੇ ਪਾਰਟ ਆਫ ਦ ਸੋਸਾਇਟੀ ਹੈ ਐਂਡ ਜੋ ਸਾਡੇ ਇੰਡੀਜਨਸ ਲੋਕਾਂ ਨੇ ਜਿਹੜੇ ਇੱਥੋਂ ਦੇ ਮੂਲ ਵਾਸੀ ਹੈ ਜੇ ਅਸੀਂ ਉਹਨਾਂ ਦੀ ਹਿਸਟਰੀ ਦੇਖੀਏ ਤਾਂ ਵਟ ਕਾਇੰਡ ਆਫ ਰੇਸਿਜ਼ਮ ਵਟ ਕਾਇੰਡ ਆਫ ਡਿਸਕ੍ਰੀਮੀਨੇਸ਼ਨ ਉਹਨਾਂ ਨੇ ਹੰਡਾਇਆ ਹੈਗਾ ਉਹਦੀ ਮਤਲਬ ਕਿ ਹੁਣ ਬਹੁਤ ਜ਼ਿਆਦਾ ਕੋਸ਼ਿਸ਼ਾਂ ਹੋ ਰਹੀਆਂ ਹਰ ਗਵਰਨਮੈਂਟ ਵੱਲੋਂ ਵੈਦਰ ਇਟਸ ਅ ਫੈਡਰਲ ਗਵਰਨਮੈਂਟ ਟੂ ਐਡਰੈਸ ਦੈਟ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਵੀ ਪਰ ਇਹ ਉਹ ਇੱਕ ਬਹੁਤ ਦੁਖਦਾਈ ਆਈ ਵੁੱਡ ਸੇ ਹਿਸਟਰੀ ਹੈ ਕੈਨੇਡਾ ਦੀ ਵਿੱਚ ਨੋਬਡੀ ਸ਼ੁੱਡ ਫੋਰਗੈਟ ਇਟ ਇਜ਼ ਵੀ ਆਰ ਔਨ ਸੰਬਡੀਜ਼ ਲੈਂਡ ਇਟ ਇਜ਼ ਇੰਡੀਜਨਸ ਲੋਕਾਂ ਦਾ ਲੈਂਡ 'ਤੇ ਅਸੀਂ ਹੈਗੇ ਹਾਂ ਪਰ ਜਦ ਅਸੀਂ ਐਜ਼ ਅ ਵਿਜ਼ੀਬਲ ਮਾਈਨੋਰਟੀ ਆਏ ਹਾਂ ਅਸੀਂ ਆਪਣੇ ਸਾਡੇ ਵੀ ਅਸੀਂ ਸਾਡੇ ਬਜ਼ੁਰਗਾਂ ਨੇ ਬਹੁਤ ਰੇਸਿਜ਼ਮ ਹੰਡਾਇਆ ਸਾਡੇ ਲੋਕ ਅਜੇ ਵੀ ਕਈ ਥਾਵਾਂ 'ਤੇ ਤੁਸੀਂ ਦੇਖੋਗੇ ਬਹੁਤ ਰੇਸਿਜ਼ਮ ਹੈ ਔਰ ਸਪੈਸ਼ਲੀ ਵਿਦ ਦ ਰਾਈਸ ਆਫ ਇਸਲਾਮੋਫੋਬੀਆ ਇਹ ਰੇਸਿਜ਼ਮ 'ਚ ਕਾਫੀ ਜ਼ਿਆਦਾ ਵਾਧਾ ਹੋਇਆ ਆਲ ਓਵਰ ਦ ਵਰਲਡ ਆਈ ਵੁੱਡ ਸੇ ਬਟ ਬੀ ਸੀ 'ਚ ਵੀ ਜੇ ਤੁਸੀਂ ਸਟੈਟਸ ਦੇਖੋ ਤਾਂ ਦੇਰ ਇਜ਼ ਅ ਰਾਈਸ ਇਨ ਰੇਸਿਜ਼ਮ So, like talking about the First Nations, Aboriginal community, ਉਹਨਾਂ ਦਾ ਅਤੇ ਪੰਜਾਬੀ ਕਮਿਊਨਿਟੀ ਦਾ ਕਿਸ ਤਰ੍ਹਾਂ ਦੇ ਰਹੇ ਨੇ ਰਿਲੇਸ਼ਨਸ ਯੂ ਨੋ ਬੈਕ ਇਨ 2000s ਵੈਨ ਯੂ ਫਰਸਟ ਕੇਮ ਜਿੱਦਾਂ ਤੁਸੀਂ ਆਬਜ਼ਰਵ ਕੀਤਾ ਕੁਛ ਯੂ ਨੋ ਉਹਨਾਂ ਦੇ ਕਿਸ ਤਰ੍ਹਾਂ ਸੀਗੇ ਰਿਲੇਸ਼ਨ ਬੋਥ ਦੀਸ ਕਮਿਊਨਿਟੀਜ਼ ਆਈ ਜਿਹੜੇ ਮੈਂ ਪਹਿਲਾਂ ਦੀ ਜੇ ਇਫ ਆਈ ਗੋ ਬਾਏ ਦਾ ਹਿਸਟਰੀ ਜਿਹੜੀਆਂ ਸਾਡੀਆਂ ਕਹਾਣੀਆਂ ਵੀ ਲਿਖੀਆਂ ਗਈਆਂ ਲਿਟਰੇਚਰ ਵੀ ਬਟ ਆਈ ਲੁੱਕ ਐਟ ਦਾ ਹਿਸਟਰੀ ਆਲਸੋ ਤਾਂ ਕਾਫੀ ਕੋਰਡੀਅਲ ਸੀਗਾ ਰਿਲੇਸ਼ਨਸ਼ਿਪ ਸਾਡਾ ਉਹਨਾਂ ਨੂੰ ਸਗੋਂ ਕਈ ਵਾਰ ਤਾਂ ਉਹਨਾਂ ਨੂੰ ਤਾਏ ਕੇ ਕਹਿੰਦੇ ਸੀਗੇ ਦੇ ਵਰ ਕੰਸੀਡਰਡ ਲਾਈਕ ਅਵਰ ਕਜ਼ਨਸ ਰਾਈਟ ਕਿਉਂਕਿ ਇੱਕ ਤਾਂ ਦੇਖਣ ਵਿੱਚ ਉਹਨਾਂ ਦੀ ਦਿੱਖ ਕਾਫੀ ਜ਼ਿਆਦਾ ਰੰਗ ਰੂਪ ਸਾਡੇ ਵਰਗਾ ਹੈਗਾ ਅਤੇ ਉਹਨਾਂ ਨੂੰ ਦੇ ਵਰ ਕੰਸੀਡਰ ਐਜ ਓਲਡਰ ਕਜ਼ਨਸ ਐਂਡ ਸਾਡੀਆਂ ਕਹਾਣੀਆਂ ਵੀ ਲਿਖੀਆਂ ਗਈਆਂ ਇਸ ਬਾਰੇ 'ਚ ਲਿਟਰੇਚਰ 'ਚ ਕਾਫੀ ਜ਼ਿਆਦਾ ਉਹਦਾ ਹਵਾਲਾ ਹੈਗਾ ਐਂਡ ਲੋਕਾਂ ਨੇ ਕਈਆਂ ਨੇ ਇੱਥੇ ਪੱਕੇ ਹੋਣ ਲਈ ਮਤਲਬ ਕਿ ਜਿਹੜਾ ਵਿਆਹ ਵੀ ਕਰਾਏ ਮੂਲ ਵਾਸੀਆਂ ਦੇ ਨਾਲ ਔਰਤਾਂ ਦੇ ਨਾਲ ਤਾਂ ਕਿ ਉਹ ਪੱਕੇ ਹੋ ਸਕਣ ਸੋ ਦੈਟ ਹਿਸਟਰੀ ਗੋਲਸ ਪਰ ਜਿਹੜਾ ਮੈਂ ਦੇਖਿਆ ਇੱਥੇ ਆ ਕੇ ਇੱਕ ਦੇਰ ਵਾਜ਼ ਅ ਡਿਸਕਨੈਕਟ ਬਿਟਵੀਨ ਅਵਰ ਕਮਿਊਨਿਟੀ ਐਂਡ ਦ ਇੰਡੀਜਨਸ ਕਮਿਊਨਿਟੀ ਇੱਕ ਤਾਂ ਹੈ ਕਿ ਜੇ ਤੁਸੀਂ ਜਿਵੇਂ ਤੇ ਥਾਵਾਂ 'ਤੇ ਅਸੀਂ ਰਹਿ ਰਹੇ ਹੈਗੇ ਹਾਂ ਸਰੀ ਵਗੈਰਾ ਵਿੱਚ ਸਾਡਾ ਇੰਨਾ ਜ਼ਿਆਦਾ ਕਦੀ ਵਾਹ ਵਾਸਤਾ ਨਹੀਂ ਪੈਂਦਾ ਹੈਗਾ ਇਟਸ ਨੋਟ ਲਾਈਕ ਵੀ ਆਰ ਔਨ ਦ ਰਿਜ਼ਰਵਸ ਔਰ
ਲੋਕੀ ਹੋ ਰਿਹਾ ਕਿ ਜਦ ਲੋਕੀ ਇੱਥੇ ਆ ਗਏ ਦੇ ਗੋਟ ਇਨ ਟੂ ਦ ਰਟ ਆਫ ਮੇਕਿੰਗ ਅ ਲਿਵਿੰਗ ਦੇ ਡਿਡ ਨੋਟ ਗੈਟ ਇਨ ਟੂ ਦ ਹਿਸਟਰੀ ਆਫ ਦਿਸ ਸੁਸਾਇਟੀ ਕਿ ਹੋਇਆ ਕੀ ਸੀਗਾ ਇੱਕ ਜਿਹੜਾ ਕੋਈ ਬੰਦਾ ਤੁਹਾਡੇ ਵਰਗਾ ਜਿਹੜਾ ਯੂਨੀਵਰਸਿਟੀ 'ਚ ਪੜ੍ਹ ਰਿਹਾ ਹੈਗਾ ਜਾਂ ਮੇਰੇ ਵਰਗੇ ਆ ਜਿਹੜੇ ਜਿਨ੍ਹਾਂ ਨੇ ਪੋਲੀਟਿਕਸ 'ਚ ਗਏ ਆ ਜਿਨ੍ਹਾਂ ਦਾ ਥੋੜ੍ਹਾ ਪੜ੍ਹਾਈ ਲਿਖਾਈ ਨਾਲ ਲੈਣਾ ਦੇਣਾ ਦੇ ਟਰਾਈ ਟੂ ਲੁੱਕ ਇਨ ਟੂ ਦ ਹਿਸਟਰੀ ਐਂਡ ਦੇ ਲਾਈਕ ਟੂ ਲੁੱਕ ਇਨ ਟੂ ਦੀ ਰੀਸਰਚ ਦੈਟ ਹੈਜ਼ ਗੋਨ ਇਨ ਟੂ ਇਟ ਔਰ ਜਾਂ ਨਿਊਜ਼ ਸਟੱਡੀ ਜਿਹੜੀਆਂ ਵੀ ਆਈਆਂ ਉਹ ਧਿਆਨ ਰੱਖਣਗੇ ਕਿ ਕੀ ਕਿਵੇਂ ਦਾ ਹੋਇਆ ਇੰਡੀਜਨਸ ਕਮਿਊਨਿਟੀ ਦੇ ਨਾਲ ਪਰ ਜਿਹੜੀ ਆਮ ਜਿਹੜੀ ਮੈਂ ਕਹੂੰਗੀ ਸਾਡੀ ਜਿਹੜੀ ਪਾਪੂਲੇਸ਼ਨ ਹੈਗੀ ਹੈ ਜਿਹੜੀ ਸਾਊਥ ਏਸ਼ੀਅਨਸ ਦੀ ਦੇ ਡੋਂਟ ਹੈਵ ਐਨੀਥਿੰਗ ਟੂ ਡੂ ਵਿਦ ਦੈਮ ਔਰ ਉਹਨਾਂ ਨੂੰ ਕਈ ਵਾਰ ਬਹੁਤ ਜ਼ਿਆਦਾ ਉਹ ਹੀਨ ਭਾਵ ਨਾਲ ਦੇਖਦੇ ਹੈ ਅਤੇ ਆਈ ਹੈਵ ਹਰਡ ਲੋਟ ਆਫ ਪੀਪਲ ਟਾਕ ਅਬਾਊਟ ਦੈਮ ਇਨ ਅ ਵੈਰੀ ਡੀਗ੍ਰੇਡਿੰਗ ਵੇ ਕਿ ਇਹ ਕੌਣ ਹੈਗੇ ਹੈ ਇਹਨਾਂ ਨੂੰ ਕੰਮ ਕਾਰ ਕਰਦੇ ਨਹੀਂ ਇਹਨਾਂ ਨੂੰ ਮੁਫਤ ਦੇ ਪੈਸੇ ਮਿਲ ਜਾਂਦੇ ਹੈਗੇ ਹੈ ਦੇ ਆਰ ਸੋ ਡਰਟੀ ਦੇ ਆਰ ਗਾਰਬੇਜ ਲਾਈਕ ਆਈ ਹੈਵ ਹਰਡ ਦੀਸ ਥਿੰਗਸ ਫਰੋਮ ਅਵਰ ਓਨ ਪੀਪਲ ਐਂਡ ਦੈਨ ਇਟ ਇਜ਼ ਅ ਵੈਰੀ ਸੈਡ ਸਟੇਟ ਆਫ ਅਫੇਅਰਸ ਕਿਉਂਕਿ ਉਹਨਾਂ ਦਾ ਇੰਨਾ ਡਿਸਕਨੈਕਟ ਹੈਗਾ ਕਿ ਉਹ ਸਮਝ ਨਹੀਂ ਰਹੇ ਹੈ ਕਿ ਤੁਸੀਂ ਕਿਹੜੇ ਲੋਕਾਂ ਬਾਰੇ ਗੱਲ ਕਰ ਰਹੇ ਹਾਂ ਅਸੀਂ ਉਹਨਾਂ ਲੋਕਾਂ ਬਾਰੇ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਮੁਲਕ ਵਿੱਚ ਅਸੀਂ ਰਹਿ ਰਹੇ ਹਾਂ ਰਾਈਟ ਕਿ ਅਸੀਂ ਦਿਸ ਇਜ਼ ਦੇਅਰ ਲੈਂਡ ਦੇ ਹੈਵ ਬੀਨ ਵੈਲਕਮਿੰਗ ਅਸ ਇਨ ਟੂ ਦੇਅਰ ਲੈਂਡ ਐਂਡ ਦੇ ਹੈਵ ਅਲਾਊਡ ਅਸ ਟੂ ਸਟੇ ਔਨ ਦੇਅਰ ਲੈਂਡ ਐਂਡ ਨਾਓ ਜਸਟ ਬਿਕੋਜ਼ ਉਹਨਾਂ ਦੀਆਂ ਕਈ ਸਮੱਸਿਆਵਾਂ ਹੈਗੀਆਂ ਔਰ ਬਿਲਕੁਲ ਸਮੱਸਿਆਵਾਂ ਹੈਗੀਆਂ ਉਹਨਾਂ ਨੂੰ ਉਹਨਾਂ ਦੀ ਜਦ ਅਸੀਂ ਐਡਿਕਸ਼ਨ ਇਸ਼ੂਜ਼ ਕਹੀਏ ਉਹਨਾਂ ਦੇ ਹੋਮਲੈਸਨੈਸ ਇਸ਼ੂਜ਼ ਕਹੀਏ ਜਾਂ ਉਹਨਾਂ ਦੇ ਮੈਂਟਲ ਹੈਲਥ ਇਸ਼ੂਜ਼ ਕਹੀਏ ਬਹੁਤ ਜ਼ਿਆਦਾ ਉਹਨਾਂ ਦੀਆਂ ਉਸ ਉਹ ਜਿਹੜੀ ਇੱਕ ਆਈ ਥਿੰਕ ਕਿ ਦੇ ਹੈਵ ਬੀਨ ਡਿਸਕ੍ਰੀਮੀਨੇਟਿਡ ਫੋਰ ਟੂ ਲੋਂਗ ਐਂਡ ਉਹਨਾਂ ਨਾਲ ਇੰਨੀ ਜ਼ਿਆਦਾ ਅੱਤਿਆਚਾਰ ਹੋਇਆ ਡਿਫਰੈਂਟ ਤਰ੍ਹਾਂ ਨਾਲ ਵਿਦ ਦ ਰੈਜ਼ੀਡੈਂਸ਼ੀਅਲ ਸਕੂਲਸ ਵਿਦ ਦ ਵੇ ਦਾ ਹਿਸਟਰੀ ਹੈਜ਼ ਟ੍ਰੀਟਿਡ ਦੈਮ ਐਂਡ ਜਿਹੜੀ ਅੱਜ ਅਸੀਂ ਉਹਨਾਂ ਦੀ ਜਦ ਦੇਖ ਰਹੇ ਹਾਂ ਕਿ ਉਹਨਾਂ ਦਾ ਉਹਨਾਂ ਨਾਲ ਕੀ ਬੀਤ ਰਹੀ ਹੈਗੀ ਹੈ ਵੀ ਸੀ ਇਫ ਯੂ ਲੁੱਕ ਐਟ ਦ ਸਟੈਟਸ ਮੋਸਟ ਆਫ ਦ ਜ਼ਿਆਦਾ ਜਿਹੜੀ ਪਾਪੂਲੇਸ਼ਨ ਇਨ ਦ ਜੇਲਸ ਔਰ ਇਨ ਦ ਪ੍ਰੀਜ਼ਨਸ ਇਜ਼ ਉਹ ਇੰਡੀਜਨਸ ਲੋਕਾਂ ਦੀ ਹੈਗੀ ਹੈ ਜਾਂ ਤੁਸੀਂ ਮੈਂਟਲ ਹੈਲਥ ਇਸ਼ੂਜ਼ ਦੇਖੋਗੇ ਇਹਨਾਂ ਲੋਕਾਂ ਦੇ ਜ਼ਿਆਦਾ ਹੋਣਗੇ ਫੋਸਟਰ ਕੇਅਰ ਵਿੱਚ ਤੁਸੀਂ ਦੇਖੋਗੇ ਅਤੇ ਇੰਡੀਜਨਸ ਲੋਕਾਂ ਦੇ ਬੱਚੇ ਜ਼ਿਆਦਾ ਹੋਣਗੇ ਸੋ ਇਟਸ ਬਹੁਤ ਜ਼ਿਆਦਾ ਤ੍ਰਾਸਦੀ ਹੋਈ ਹੈ ਇਹਨਾਂ ਲੋਕਾਂ ਨਾਲ ਸੋ ਦਿਸ ਇਜ਼ ਵਟ ਆਈ ਥਿੰਕ ਅ ਲੋਟ ਆਫ ਐਜੂਕੇਸ਼ਨ ਇਜ਼ ਰਿਕੁਆਇਰਡ ਫੋਰ ਦ ਹੋਲ ਮੇਨ ਸਟ੍ਰੀਮ ਸੁਸਾਇਟੀ ਬਟ ਆਲਸੋ ਫੋਰ ਅਵਰ ਸਾਊਥ ਏਸ਼ੀਅਨ ਸੁਸਾਇਟੀ ਐਜ਼ ਵੈਲ ਕਿ ਅਸੀਂ ਇਹਨਾਂ ਨੂੰ ਕਦੀ ਗਾਰਬੇਜ ਵਜੋਂ ਨਹੀਂ ਟ੍ਰੀਟ ਕਰ ਸਕਦੇ ਵੀ ਹੈਵ ਟੂ ਬੀ ਵੈਰੀ ਕੰਪੈਸ਼ਨੇਟ ਐਂਡ ਐਮਪੈਥੈਟਿਕ ਟੂਵਰਡਸ ਦੀਸ ਪੀਪਲ ਐਂਡ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਹੁਣ ਬੱਚੇ ਜਿਹੜੇ ਸਾਡੇ ਪੜ੍ਹ ਰਹੇ ਜਿਹੜੀ ਅਗਲੀ ਨਵੀਂ ਪੀੜ੍ਹੀ ਆ ਰਹੀ ਹੈ ਜਦੋਂ ਸਕੂਲਾਂ 'ਚ ਹੁਣ ਬਹੁਤ ਜ਼ਿਆਦਾ ਐਮਫੋਸਿਸ ਦਿੱਤਾ ਜਾ ਰਿਹਾ ਕਿ ਇਹਨਾਂ ਦੀ ਹਿਸਟਰੀ ਨੂੰ ਠੀਕ ਤਰ੍ਹਾਂ ਨਾਲ ਦਿਖਾਇਆ ਜਾਵੇ ਔਰ ਠੀਕ ਤਰ੍ਹਾਂ ਪੜ੍ਹਾਇਆ ਜਾਵੇ ਤਾਂ ਕਿ ਬੱਚੇ ਸਮਝ ਸਕਣ ਉਹਨਾਂ ਦੀ ਹਿਸਟਰੀ ਕਿਉਂਕਿ ਬੱਚੇ ਆਰ ਕਈ ਵਾਰ ਹੁੰਦਾ ਕਿ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਪਰ ਲੋਟ ਆਫ ਟਾਈਮਸ ਅਵਰ ਕਿਡਸ ਟੀਚ ਅਸ ਅ ਲੋਟ ਸੋ ਨਾਓ ਲੋਟ ਆਫ ਟਾਈਮਸ ਆਈ ਥਿੰਕ ਅਵਰ ਕਿਡਸ ਵਨ ਦੇ ਲਰਨ ਦੀਸ ਥਿੰਗਸ ਇਨ ਦ ਸਕੂਲਸ ਦੇ ਗੋ ਬੈਕ ਟੂ ਦੇਅਰ ਪੇਰੈਂਟਸ ਐਂਡ ਦੇ ਆਰ ਟੈਲਿੰਗ ਦੈਮ ਆਲ ਦਿਸ ਆਈ ਥਿੰਕ ਇੱਕ ਜਿਹੜਾ ਡਿਸਕਨੈਕਟ ਹੈਗਾ ਜਾਂ ਜਿਹੜੀ ਇੱਕ ਬਹੁਤ ਜ਼ਿਆਦਾ ਮਿਸਕਨਸੈਪਸ਼ਨ ਹੈਗੀ ਹੈ ਅਬਾਊਟ ਦਿਸ ਕਮਿਊਨਿਟੀ ਉਹ ਸਾਡੇ ਲੋਕਾਂ ਵਿੱਚ ਘਟੇਗੀ ਵੈਰੀ ਟਰੂ ਵੈਰੀ ਟਰੂ Anything else that you want to share? No, I just journey like so far. No, I would just say ki my journey I have been very main jivein tonu pehla hi kiya ki mainu kafi zyada khushi hui matlab ki main kahungi ki main bahut hi lucky sigi bahut fortunate sigi where I have been able to but I tusi kuch bhi nahi kar sakde je tonu loki kithon madad nahi kar rahe hain so a lot of people have a big role to play in what I am today if people see me as an MLA and they think oh you have achieved so much in 16 years but like a lot of people have helped me reach here no doubt my family has been a big support families tak kar diye hai kya but in from the mainstream community a lot of men a lot of people have a come and broken the barriers and ek ta barrier an immigrant aurat aur ek jehdi visible minority di aurtan nu tuhan pata hai ki barriers waise hi rehnde hai ke par ek hai ki visible minority di aurat nu barriers hai ke te ek hai ki immigrant ka main bahut recent immigrant hai and ki main second or third generation immigrant I'm like a first generation immigrant and very very recent one and a lot of people have like helped me break those barriers and have helped me make that space that I have been able to attain today. So through your medium, I would just like to say that it is very important for people who attain some kind of position or who have some kind of power and to be able to recognize ki lokan nu barriers bahut hai gaye. Main ajay bhi yeh kahungi jivein apan racism di gal kiti ki whether it's racism, it's sexism, ableism, ਇਹ ਸਾਰਾ
ਬਹੁਤ ਜ਼ਿਆਦਾ ਸਾਡੀ ਸੋਸਾਇਟੀ 'ਚ ਅਜੇ ਵੀ ਐਗਜ਼ਿਸਟ ਕਰਦਾ ਅਤੇ ਐਂਡ ਇਟ ਇਜ਼ ਵੈਰੀ ਇੰਪੋਰਟੈਂਟ ਫੋਰ ਦ ਪੀਪਲ ਐਸਪੈਸ਼ਲੀ ਇਫ ਪੀਪਲ ਆਰ ਇਨ ਪੋਲੀਟਿਕਸ ਔਰ ਪੀਪਲ ਆਰ ਹੈਵ ਸਮ ਕਾਇੰਡ ਆਫ ਪਾਵਰ ਐਂਡ ਔਰ ਜਦ ਮੈਂ ਮੈਂ ਹਮੇਸ਼ਾ ਮੰਨਦੀ ਹਾਂ ਕਿ ਜਦ ਤੁਸੀਂ ਥੋੜ੍ਹਾ ਅਚੀਵ ਕਰ ਲੈਂਦੇ ਹੋ ਕਈ ਵਾਰ ਟੈਂਡੈਂਸੀ ਰਹਿੰਦੀ ਹੈ ਜਦ ਤੁਸੀਂ ਅਚੀਵ ਕਰ ਲਿਆ ਕੁਛ ਜਾਂ ਤੁਸੀਂ ਇੱਕ ਇੱਕ ਸਟਰਗਲਸ ਤੋਂ ਨਿਕਲ ਕੇ ਇੱਕ ਥਾਂ 'ਤੇ ਪਹੁੰਚ ਜਾਂਦੇ ਤੁਹਾਨੂੰ ਲੱਗਦਾ ਕਿ ਸਭ ਕੁਛ ਠੀਕ ਹੈ ਇਟਸ ਅ ਵੈਰੀ ਰੋਜ਼ੀ ਪਿਕਚਰ ਆਊਟ ਦੇਅਰ ਬਟ ਮੈਂ ਆਪਣੀ ਸਟਰਗਲਸ ਤੋਂ ਇਹ ਕਹੂੰਗੀ ਕਿ ਵਨ ਥਿੰਗ ਦੈਟ ਆਈ ਹੈਵ ਨੋਨ ਐਂਡ ਮੈਂ ਲੋਕਾਂ ਵਿੱਚ ਵਿਚਰ ਕੇ ਦੇਖਿਆ ਕਿ ਲੋਕ ਅਜੇ ਵੀ ਬਹੁਤ ਜ਼ਿਆਦਾ ਸਟਰਗਲ ਕਰ ਰਹੇ ਹੈ ਪੀਪਲ ਆਰ ਵਰਕਿੰਗ ਰੀਲੀ ਹਾਰਡ ਟੂ ਮੇਕ ਦੇਅਰ ਐਂਡਸ ਮੀਟ ਅਜੇ ਵੀ ਜਿਹੜੇ ਇਮੀਗ੍ਰੈਂਟਸ ਆਉਂਦੇ ਹੈ ਬਹੁਤ ਬਹੁਤ ਜ਼ਿਆਦਾ ਮਿਹਨਤ ਕਰਦੇ ਹੈ ਕਈ ਵਾਰ 12 to 14 ਘੰਟੇ ਸਾਡੇ ਭਰਾ ਭੈਣਾਂ ਕੰਮ ਕਰਦੇ ਹੈਗੇ ਤਾਂ ਕਿ ਉਹਨਾਂ ਦੇ ਉਹਨਾਂ ਦਾ ਗੁਜ਼ਾਰਾ ਹੋ ਸਕੇ ਉਹ ਬੱਚਿਆਂ ਦੀ ਅੱਛੀ ਜ਼ਿੰਦਗੀ ਦੇ ਸਕਣ ਲੋਕਾਂ ਨੂੰ ਮੁੱਦਤਾਂ ਲੱਗ ਜਾਂਦੀਆਂ ਕਿ ਇੱਕ ਘਰ ਖਰੀਦਣ ਦੇ ਵਿੱਚ ਅਤੇ ਆਪਣੀ ਜੋਬ 'ਚ ਜਾਣ ਵਿੱਚ ਤਾਂ ਜਿਹੜੀਆਂ ਸਟਰਗਲਸ ਹੈ ਉਸੀ ਪਹਿਲਾਂ ਹੀ ਗੱਲ ਕੀਤੀ ਹੈਗੀ ਹੈ ਸੋ ਰਿਕਗਨਾਈਜ਼ਿੰਗ ਦੈਟ ਇਫ ਵੀ ਡੋਂਟ ਰਿਕਗਨਾਈਜ਼ ਦੈਟ ਐਂਡ ਵੀ ਡੋਂਟ ਵਰਕ ਟੂਵਰਡਸ ਇਟ ਦੋਜ਼ ਪੀਪਲ ਇਟ ਵੁੱਡ ਬੀ ਵੈਰੀ ਹਾਰਡ ਟੂ ਫਾਈਂਡ ਸਲਿਊਸ਼ਨਸ ਫੋਰ ਦੋਜ਼ ਪ੍ਰੋਬਲਮਸ ਸੋ ਇਟ ਇਜ਼ ਵੈਰੀ ਇੰਪੋਰਟੈਂਟ ਕਿ ਵੀ ਰਿਕਗਨਾਈਜ਼ ਦੈਮ ਵੈਦਰ ਵਟ ਐਵਰ ਇਸ਼ੂ ਦੈਟ ਵੀ ਹੈਵ ਇਨ ਦ ਸੋਸਾਇਟੀ ਟਾਕ ਅਬਾਊਟ ਇਟ ਐਂਡ ਦੈਨ ਮੇਕ ਵੇ ਫੋਰ ਦੋਜ਼ ਥਿੰਗਸ That's a very nice thought and I'm glad that you know you're thinking like that about the community. Yes, thank you so much. Rona, thank you so much and once again really appreciate you taking up the time and sharing your stories about being in Canada and your entire family history and story of being in Canada. Thank you so much. I really appreciate you taking out the time to come and see me. Thank you. Thank you.